रोटी हुण मैं पा ली अपनी मम्मी दे वास्ते, रोटी हैगी तैयार, ते साग लेना मैं पा, आओ तुसी भी खाओ। वाहेगुरु जी का खालसा, वाहेगुरु जी की फतेह। मैं अरदास करती हां कि परमात्मा तुहानू हमेशा चढ़दी कला दे विच रखे, ते तंदुरुस्त रखे, दुख तकलीफां तों दूर रखे। परमात्मा अगे ये भी अरदास है कि हे सच्चे पातशाह मोदी नू मत बख्श, किसान वीरां दे बिल जल्द तों जल्द रद्द करे। किसान एकता जिंदाबाद। दीदी इक गल पुछां है। पुछ। ਉਧਰ ਦਾ ਨਾ ਆਪਾਂ ਨੇ ਸਾਗ ਬਣਾਇਆ। ਹਾਂ ਤੁਸੀਂ ਦੇ ਸਾਗ ਲੈ ਲਿਆ ਅੱਜ। ਕਹਤੇ ਕਹਤੇ ਬਚਾਏ। ਦੱਸ ਦਮਾ। ਦੱਸੋ ਫਿਰ। ਜਿੱਦਣ ਆਪਾਂ ਲਾਈਵ ਵਿੱਚ ਸਾਗ ਨਹੀਂ ਦੇ ਸਕਵਾਉਂਦੇ। ਹਾਂ ਹਾਂ ਉਸ ਦਿਨ ਲਾਈਵ ਚ ਲਾਇਆ ਸੀ ਸ਼ਾਮ ਨੂੰ। ਹਾਂ ਉਧਰ ਮੇਰੀ ਮੰਮੀ ਨੇ ਵੀ ਦੇਖ ਲਿਆ। ਅੱਛਾ ਜੀ। ਫਿਰ ਮੇਰੀ ਮੰਮੀ ਕਹਿੰਦੀ ਵੀ ਦੂਸਰੇ ਦਿਨ ਫੋਨ ਕਰਕੇ ਕਹਿੰਦੀ ਵੀ ਰਾਤ ਤੁਸੀਂ ਸਾਗ ਦਿਖਾਉਂਦੇ ਤੇ। ਅੱਛਾ ਜੀ। ਮੇਰਾ ਤਾਂ ਆਏ ਦਿਲ ਕਰਦਾ ਤਾਂ ਜਿਵੇਂ ਹੁਣੇ ਜਾ ਕੇ ਖਾਇਓ। ਹਾਏ ਜਾਣੀ ਕਿ ਮੰਮੀ ਦਾ ਤੁਹਾਡੇ ਹੱਥਾਂ ਦਾ ਸਾਗ ਖਾਣ ਨੂੰ ਜੀ ਕਰਦਾ। ਫਿਰ ਮੇਰੇ ਮਨ ਵਿੱਚ ਰਹੀ ਗੱਲ। ਠੀਕ ਹੈ। ਮੈਂ ਕਿਹਾ ਵੀ ਚੱਲ ਅੱਜ ਤੁਹਾਡੀ ਲੱਗਦਾ ਮੈਨੂੰ ਸਲਾਹ ਲੱਗਦੀ ਆ ਮਾਏ ਮਾਜਰੇ ਨੂੰ। पालक भी लेनी है ना अपा ने। वैसे अपना ना अजे साग कुकर च नहीं बनना, जेड़ा आपा लेके आए हैं चूल्हा। ऊपर भी नहीं बनना भैन जी। अले क्यों जी? ओनू मिट्टी लगनी है। फिर दसो फिर तुसी खाते बनाओगे? फिर आप मट्ठी बना लेंगे। अच्छा मट्ठी में बनाओगे साग? दिल विच पा के नाले कोकना फेर के मिठी मिठी अग बाल। अच्छा ठीक है ठीक है ठीक है। अब चिड़िया बहुत बोल दिया गटारा। ओ जाना छाड़ो किसे ने आना नहीं जाना सुखो बैठ गई है जी। माने मजरे जाके बोलो। तो बोल दे ने चिड़िया नहीं बोल दी होनी है। मेरा जा अपने घर चिड़िया कते बोल दिया। अबे चिड़िया बोल दी है वैसे जी किसे ने आना होता तो कहो। नाले दाल दूल बनाई जानी चूल्हे पर। मैं कही देना अज का बोलदा मेरे पुत्ते मामा दी अखा नी कुड़ियां बार भैया खड़ा दुए भैया नु हाक मार के पता क्या कहना। करी मखनी का टीन ले आई नाले देख के ले आई कि सुक्का ना चक ले। सच्ची? हाँ, मैं भी आयो हैरान। मैं क्या माखणी दा टीन मैं दिमाग च सोचा भी माखणी दा टीन किथे दे मिलदा की दा टीन तो मिलदा माखणी दा किथे दे मिलदा। सही गल है। एक तां दिल करे कि भैया नूं पुछण दा। फिर मैं क्या किथे चल छड्ड चल मैं तेरे भीर जी नाल गल करी। ठीक है। मैं क्या भी भैया ने हाक मार के आए गल करी आ भी माखणी दा टीन चक ले आई देख के ले आई सुखा दा ले आई। मैं सुनने की कोशिश तो बहुत करी दूर खड़े सुने भाई उधर ढिड नू खोलते हस दे आ गए। मैनू भी दसो
चिट्टा चिट्टा पैंदा ओनू कहंदा था ओही देख के लेके आई मैं वैसे ना साग दी स्मेल किन्नी सोहनी होगी हरी हरी वैसे ना इधर तो नहीं खरीदा है पहले किदा खरीद साग ससी पावा लग गए पतीले च बस जदो बन गया नाला बन गई मकी रोटी ओनू दिखावांगे जाके माणे मादरे मम्मी दे कोल खुश हो जाणा ने साडी मम्मी किन्नी खुश होगी ਵੀ ਮੇਰੀ ਧੀ ਸੁਖਾ ਉਪਾਣ ਹੀ ਸਾਗ ਲੈ ਕੇ ਆਈ ਨਾ ਸੰਦੀਪ ਕੌਰ ਦਾ ਵੀ ਹਿੱਸਾ ਪਿਆ ਚੱਲ ਮੈਂ ਤਾਂ ਫੋਨਤੀ ਬਹੁਤ ਜ਼ਿਆਦਾ ਦਵਾਵਾਂ ਦੇ ਦਿੰਦੇ ਆ ਉਹ ਤੁਹਾਡੇ ਨਾਲ ਜ਼ਿਆਦਾ ਪਿਆਰ ਕਰਦੇ ਆ ਮੈਨੂੰ ਆਹੋ ਹੈ ਮੈਂ ਤਾਂ ਕਰਦੀ ਹੋਣੀ ਕਿਸੇ ਨਾਲ ਨਾ ਮੇਰੇ ਫੋਨ ਲੈ ਹੁਣੇ ਮੰਮੀ ਨਾਲ ਤਾਂ ਨਹੀਂ ਹਾਂ ਤੇ ਜ਼ਿਆਦਾ ਪਿਆਰ ਕਰਦੀ मैं भी हूं थोड़ा प्यार देखा थोड़े ना लड़के भी तू मैं प्यार कर दी देख ली कर दे ठीक है देख लो कहें जी पतीला छोटा बिट्टी कहें पतीला छोटा है बड़ा पतीला रखो मैं पागल है तेरा जाना ये नहीं देखो बन जाने इन्ना हाँ थोड़ा जा बन जाना ਮੈਨੂੰ ਨਾ ਤੁਹਾਡੀ ਮੱਖਣੀ ਵਾਲੀ ਗੱਲ ਯਾਦ ਆਈ ਜਾਂਦੀ ਹੁਣ ਪਤਾ ਇਹ ਰਾਤ ਤਾਂ ਮੈਂ ਵੀ ਹੋਈ ਸੀ ਕੀ ਦਾ ਤੀਂ ਤਾਂ ਸੁਣਿਆ ਹਾਂ ਚਲੋ ਫਿਰ ਦੇਸੀ ਕਿਉਂ ਲਿਆਇਓ ਉਹ ਤਾਂ ਭਲਾ ਆ ਜਾਣਾ ਮੱਖਣੀ ਦਾ ਤੀਂ ਕਿੱਥੇ ਤੇ ਆ ਗਿਆ ਪਹਿਲੀ ਵਾਰ ਸੁਣਿਆ ਵੀ ਮੱਖਣੀ ਦਾ ਵੀ ਤੀਂ ਭਰ ਕੇ ਰੱਖਦੀਆਂ ਕੁਝ ਆਈ ਕਰ ਹੁਣ ਥੋੜਾ ਜਿਹਾ ਤੇਜ਼ ਕਰ ਦੇ ਮੈਨੂੰ ਠੀਕ ਹੈ ਜੀ ਕੱਟ ਗਈ ਲਓ ਜੀ ਹੁਣ ਸਾਗ ਤਾਂ ਪੈ ਗਿਆ ਪਤੀਲੇ ਦੇ ਵਿੱਚ ਹੁਣ ਜਦੋਂ ਇਹ ਬਣ ਗਿਆ ਤੁਹਾਨੂੰ ਘੁੱਟ ਕੇ ਦਿਖਾਵਾਂਗੇ ਟੀਵੀ ਵਿੱਚ ਹੁਣ ਅਸੀਂ ਕਰਨ ਲੱਗੇ ਆਂ ਇਹਦੀ ਆਂਚ ਜੀ ਜੀ ਹੁਣ ਸਾਗ ਗਿਆ ਬਣ ਹੁਣ ਆਲਣ ਪਾ ਦਈਏ ਆਲਣ ਪਾ ਕੇ ਘੋਟ ਕੇ ਤੜਕਾ ਲਾ ਕੇ ਰੋਟੀ ਬਣਾ ਕੇ ਫਿਰ ਮੰਮੀ ਕੋਲ ਨੂੰ ਚੱਲੀਏ ਖਾ ਕੇ ਪਤਾ ਲੱਗੂਗਾ ਦੇਖਣੇ ਦਾ ਵਧੀਆ ਵੀ ਕਿਹੋ ਜਿਹਾ ਬਣਿਆ रोटी हुण मैं पा ली अपनी मम्मी दे वास्ते रोटी हैगी तैयार ते साग लेना मैं पा
आओ तुसी भी खाओ। मैं अपनी मम्मी दे वास्ते साग लेके जाना। मैं देसी घी पा तो लैंदी पर मेरी मम्मी नूं खराब कर दिया, इस करके मैं पाया नहीं। रोटी भी मैं थोड़ी जी चोपड़ लिया देसी घी नाल, थोड़ी जी चोपड़िया ने, क्योंकि मेरी मम्मी चोपड़ी हुई रोटी भी नहीं खाती। सरदार साहब बाहर मेरी वेट करते ने, हूँ आए भैया पे आए भाई मम्मी को जल्दी तो जल्दी उड़ के चले जाव। उठे जाके दिखावगी थोनू मेरी मम्मी किवें चौकूगी, मेरी कुड़ी मैनू सरप्राइज एक मम्मी वास्ते। मैं जाना, मेरी मम्मी नूं नहीं पता कि मैं आना। बाकी देखते हैं सरदार साहब ना गलबात करते हैं। सरदार साहब नूं कहिए वा हाँ जी चलिए, मेरी तो तैयारी है, छेती करो हूँ टाइम ना लाओ। क्यों इतनी काली काली हो गई हूँ? मेरा जी करता मैं उठ के चल जावा। मैं पहुंच गए जी, अपा मेरी सस दे सौरी ते मेरे भी सौरे है, वैसे जिथे मेरी सस दे सहुरे उत्थे मेरे भी सहुरे, तो माता साडी सामने देख रही है खड़ी बेचारी भी है, अज चंद किधर ते चढ़िया आ हैं। आमी सत श्री अकाल। सत श्री अकाल पीरो, ठीक है तो? सत श्री अकाल पुत्र, ठीक ठाक है? हां वधिया। की करी जांदे ते? बस क्या कहां, थोड़ी डी कर दी दी है जी। अच्छा ला गया तन्नो सुर फिर माड़ा मोटा है। हां ठीक है ठीक है ठीक है। जा आगे चक्की दे दी सुखो एके ये तो कुछ नहीं। हाँ बुझ लवे क्या है, तू मिल गया पता नहीं क्या चक्की दे दी। तू वीडियो देखी थी जिदन साड़ी जिदन असी लाइव हुए हुए थे। हाँ क्या कहा था यार? सार ती ये तो काम ही नहीं थी, माँ बाप नहीं खाए कर देती हैं ना। मैं तो क्या गया बजट बहुत खेचड़ा करी है। कोई ना, माँ बाप भी तो सदा ही धीन खिलाने। कोई ना, एक दिन माँ बाप खा लूंगे। ਧੀਆਂ ਦੇ ਘਰ ਦਾ ਤਾਂ ਕੀ ਖਾਂਦੇ ਨਹੀਂ ਹੁੰਦੇ ਧੀਏ, ਅਸੀਂ ਨਹੀਂ ਖਾਂਦੇ। ਕੋਈ ਨਾ ਕੋਈ ਗੱਲ ਨਹੀਂ। ਫਿਰ ਕੀ ਹੋ ਗਿਆ? ਇਹਦੇ ਇਹਦੇ ਮਨ ਦੀ ਮਾਤਾ ਤਮੰਨਾ ਸੀ, ਇਹਦੇ ਮਨ ਦੀ ਜਿੱਦਣ ਤੂੰ ਫੋਨ ਕਰਿਆ ਤੇ ਵੀ ਰਾਤ ਇਹਨੂੰ ਤੁਹਾਡੀ ਵੀਡੀਓ ਦੇਖੀ ਵੀ ਮੇਰਾ ਵੀ ਜੀ ਕਰੇ ਹੈ ਵੀ ਮੈਂ ਹੁਣੇ ਸੁੱਖ ਕੋਲ ਜਾ ਕੇ ਮੈਂ ਵੀ ਦੋ ਬੁਰਕੀਆਂ ਖਾਇਆ ਮੈਂ ਇੰਨੇ ਜਣੇ ਬੈਠੇ ਇਕੱਠੇ ਹੋਏ ਹੈ ਹੈਂ। ਇਹਦੇ ਮਨ 'ਚ ਜਦੇ ਗੱਲ ਇਹਦੇ ਮਨ ਦੇ ਵਿੱਚ ਜਦੇ ਗੱਲ ਆ ਗਈ ਕਹਿੰਦੀ ਵੀ ਮੈਂ ਮੰਮੀ ਨੂੰ ਸਾਗ ਬਣਾ ਕੇ ਲੈ ਕੇ ਜਾਣਾ ਵੀ ਇਹਦੀ ਮਨ ਦੀ ਮੈਂ ਤੈਨੂੰ ਆਇਓ ਕਿਹਾ ਤਾਂ ਸਵੇਰੇ ਜਦ ਮੈਨੂੰ ਫੋਨ ਕਰਿਆ ਤਾਂ ਵੀ ਹਾਲ ਚਾਲ ਠੀਕ ਆ, ਫਿਰ ਤੂੰ ਮੈਨੂੰ ਕਿਹਾ ਕਿਤੇ ਆ ਜੀ, ਫਿਰ ਮੈਂ ਕਿਹਾ ਚੱਲ ਕੋਈ ਨਾ ਮੈਂ ਦੇਖੂੰਗੀ, ਫਿਰ ਤਾਂ ਮਨ ਵਿੱਚ ਗੱਲ ਠਾਣ ਲਈ ਵੀ ਅੱਜ ਆਊਗੀ ਹੈ ਸਾਗ ਲੈ ਕੇ ਆਉਣਾ ਨਾ ਸਾਰੇ। ਤੈਨੂੰ ਨਹੀਂ ਤਾਂ ਪਤਾ ਵੀ ਸਾਗ ਲੈ ਕੇ ਆਉਣਾ ਹੈ। ਚੱਲ ਠੀਕ ਹੈ ਠੀਕ। ਲਓ ਜੀ ਲਓ ਜੀ ਲਓ ਜੀ ਲਓ, ਮੇਰੇ ਸਾਲਾ ਸਾਹਿਬ ਨੂੰ ਵੀ ਮਿਲ ਲਓ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਜੌਬ ਲੱਗ ਗਈ ਇਹਨਾਂ ਦੀ ਜੌਬ ਤੇ ਪਾਰਟੀ ਨਹੀਂ ਕਰੀ ਹਾਲ ਤੱਕ ਮੈਨੂੰ ਕੋਈ ਵੀ। ਪਾਰਟੀ ਦੱਸੋ ਜੀਜਾ ਜੀ ਕਿਆ ਖਾਣਾ? ਵਾਹ ਕਿਆ ਬਾਤ ਆ, ਐਡਾ ਸਵਾਦ ਬਾਬਾ, ਹੁਣ ਜੀਜਾ ਤੇਰਾ ਖੁਸ਼ ਆ, ਹੁਣ ਕਾਹੀ ਚੀਜ਼ ਦੀ ਵੀ ਲੋੜ ਨਹੀਂ, ਤੂੰ ਹੀ ਕਹਿੰਦਾ ਪਾਰਟੀ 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 ਆ। ਅੱਜ ਭਾਈ ਤੇਰੇ ਤੇਰੀ ਭੈਣ ਲੈ ਕੇ ਆਈ ਹੈ ਤੁਹਾਡੇ ਵਾਸਤੇ, ਉਹ ਕੀ ਕਹਿੰਦੇ ਸਾਗ ਸਾਗ ਜੀ ਭੈਣੇ ਤੇਰਾ ਹੈ। ਹੋਰ ਕਿਆ ਕਹਿੰਦੀ, ਸਾਗ ਖੜਾ ਕੇ ਆਉਣਾ ਉਹਨੇ ਵੀਰੇ ਨੂੰ ਔਰ ਮੰਮੀ ਨੂੰ ਆਪਣੀ ਨੂੰ ਹੈ। ਮਹਾਂ ਭਾਈ ਖੜਾਓ, ਮੈਂ ਤਾਂ ਅੱਗੇ ਵੀ ਚਾਹੁੰਦਾ ਹੁੰਦਾ ਵੀ ਘਰ ਬਈ ਰੋਟੀ ਪਾਣੀ ਖਾ ਕੇ ਗੈਲ ਉਹਨਾਂ ਦੀ ਲੈ ਜਾ ਕੇ ਉੱਥੇ ਪੈ ਕੇ ਆਇਆ ਕਰਾਂਗੇ, ਤਾਂ ਵੀ ਕੋਈ ਦਿੱਕਤ ਨਹੀਂ ਮਨ ਦੀ। ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ, ਧੀਆਂ ਦਾ ਵੀ ਪਿਆਰੇ ਹੁੰਦਾ ਪਿਆਰੇ ਆ। ਕੋਈ ਹਾਂ ਹਾਂ ਦੇ ਸਕਦੀ ਹੈ, ਦੇ ਸਕਦੀ ਹਾਂ ਕੋਈ ਗੱਲ ਨਹੀਂ। ਸਬਜ਼ੀ ਬਣਾਈ ਹੈ ਉਹਨੂੰ ਦੱਸੋ ਕਿਆ ਕਰੀਏ, ਦੇਸੀ ਘੀ ਪਾ ਦੀ ਵਿੱਚ, ਕਹਿੰਦੀ ਮੰਮੀ ਦੇਸੀ ਘੀ ਖਾਂਦੀ ਨੀ ਹੈਗੀ। ਮੈਂ ਕਿਹਾ ਮੰਮੀ ਨੂੰ ਮੋਟੀ ਕਰਨਾ,
ਆਟਾ ਖਾ ਲੈਂਦਾ ਭਲਵਾਨ ਇੱਧਰ ਸਾਡੇ ਵਾਲਾ ਹੀ ਕੰਮ ਆ ਜੀ ਇਹ ਵੀ ਕੱਚੇ ਕੱਚੇ ਗੁੱਛੇ ਵਿੱਚ ਸਾਡੇ ਵਾਂਗੂ ਹੈ ਹੈ ਤਾਂ ਹੈਗਾ ਭਲਵਾਨ ਦਾ ਹੈਗਾ ਇਹ ਤਾਂ ਗੱਲ ਠੀਕ ਆ ਕੋਈ ਗੱਲ ਨਹੀਂ ਹੈਗੀ ਡਿਊਟੀ ਸ਼ੁਰੂ ਹੁੰਦੀ ਵੀ ਤੇਰੀ ਸਾਲਾ ਸਾਹਿਬ ਸਾਡੀ ਹੁੰਦੀ ਜੀ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜੀ 8 ਤੋਂ 5 ਫਿਰ ਤਾਂ ਤੂੰ ਹੁਣੇ ਆਇਆ ਹੀ ਇਹਦਾ ਮਗਰ ਹਾਂਜੀ ਤਾਂ ਮੇਰੇ ਮੂਹਰੇ ਮੂਹਰੇ ਆ ਕੇ ਕੱਪੜੇ ਜਿਹੇ ਚੇਂਜ ਕਰੇ ਉਹਨੇ ਹੈ ਹਾਂਜੀ ਹਾਂ ਕੱਪੜੇ ਚੇਂਜ ਕਰੇ ਨੇ ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਪਰਮਾਤਮਾ ਚੜ੍ਹਦੀਆਂ ਕੱਲਾਂ 'ਚ ਰੱਖੇ ਕਿਉਂਕਿ ਮੈਂ ਹੁਣ ਬੁੜਾ ਹੋਣੇ ਵਾਲਾ ਇਹਨਾਂ ਨੇ ਸੰਭਾਲਣਾ ਮੈਨੂੰ ਨਾ ਜੇ ਮੈਂ ਸੁਖਵੀਰ ਨੂੰ ਬੁੜੀ ਕਹਿ ਫਿਰ ਟੱਪਦੀ ਹੈ ਲਿਆ ਮਤਲਬ ਥੈਂਕ ਯੂ ਤੇਰਾ ਧੰਨਵਾਦ ਜਲ ਪਾਣੀ ਦੇਣ ਲਈ ਦੁੱਧ ਗਰਮ ਕੇ ਚਾਹ ਕਰਾਂ ਖਾਣਾ ਕਿਆ ਪੀਣਾ ਠੰਡਾ ਪਾਣੀ ਪੀ ਲਿਆ ਘੁੱਟ ਕੇ ਇੰਨਾ ਕੁ ਹੁਣ ਤੂੰ ਐਂ ਕਰੀ ਬਗੈਰ ਮਿੱਠੇ ਦੇ ਦੁੱਧ ਹੀ ਕਰ ਲਿਆ ਮੈਨੂੰ ਇੰਨਾ ਇਹਨੂੰ ਭਾਈ ਜੋ ਮਰਜ਼ੀ ਬੁਲਾਈ ਹੈ ਜਿਹੜੀ ਤੇਰੀ ਧੀ ਮਾਰੀ ਤੇਰੇ ਬਰਾਬਰ ਇਹ ਸਜ਼ਾ ਲੱਗ ਗਈ ਵਿੱਚ ਦੀ ਗੱਲ ਦੇਖ ਲਓ ਨਹੀਂ ਸਕਵੀ ਜੀ ਕਹਿਣਾ ਹੀ ਤਾਂ ਮੇਰੀ ਮੰਮੀ ਨੇ ਪਹਿਲੇ ਕਹਿਤਾ ਇਹ ਨਹੀਂ ਸਜ਼ਾ ਲੱਗ ਗਈ ਸਜ਼ਾ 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 ਨਹੀਂ ਹੈਗੀ ਪਰਮਾਤਮਾ ਨੂੰ ਜਾਣ ਦੇਣੀ ਹੈ ਸੱਚ ਬੋਲਦੇ ਮੇਰੇ ਮਨ ਵਿੱਚ ਇਹਦਾ ਮੈਂ ਕਿਹਾ ਚੱਲ ਮੈਂ ਮੰਮੀ ਨੂੰ ਐਂ ਕਹੂੰਗੀ ਵੀ ਜਿਹੋ ਜਿਹਾ ਇਹਨੂੰ ਲਿਆਉਂਗੀ ਉਹੋ ਜਿਹਾ ਮੈਨੂੰ ਵੀ ਲਿਆ ਦੇ ਠੀਕ ਪਰ ਮੰਮੀ ਨੇ ਪਹਿਲੀ ਕਹਿਤਾ ਇਹੀ ਤਾਂ ਗੱਲ ਵੀ ਜਿਹੋ ਜਿਹਾ ਮੇਰਾ ਜਵਾਈ ਕਹੂਗਾ ਉਹ ਜਿਹਾ ਮੇਰੀ ਕਹੂਗੀ ਇਹ ਤਾਂ ਗੱਲ ਸੋਹਣੇ ਕਮਾਲ ਹੈ ਬਈ ਮਾਵਾਂ ਦੀ ਗੱਲਾਂ ਜਾਣ ਜਾਂਦੀਆਂ ਹਾਂ ਜੀ ਆਹ ਦੇਖੋ ਤੁਹਾਨੂੰ ਘਰ ਪਹਿਲਾਂ ਵੀ ਦਿਖਾਇਆ ਹੋਇਆ ਮੇਰੇ ਸਾਲੇ ਸਾਹਿਬ ਦਾ ਘਰ ਅਤੇ ਦੂਆ ਸਾਲਾ ਸਾਹਿਬ ਜਿਹੜੇ ਹੈਗੇ ਆ ਮਹਾਂ ਸਿੰਘ ਨੂੰ ਤੁਸੀਂ ਕਈ ਵਾਰ ਦੇਖਿਆ ਉਹ ਡਿਊਟੀ 'ਤੇ ਨੇ ਸਰਕਾਰੀ ਕੋਟੇਜ ਆ ਜਿਹੜਾ ਆਪਣਾ ਨਹਿਰ ਮਹਿਕਮੇ ਵਾਲਿਆਂ ਦਾ ਉੱਥੇ ਨੇ ਗੈਸਟ ਹਾਊਸ 'ਤੇ ਉੱਥੇ ਅਤੇ ਉਹ ਉੱਥੇ ਰਹਿੰਦੇ ਨੇ ਉਹ ਵੇਲੇ ਕੁ ਵੇਲੇ ਕਿਤੇ ਗੇੜਾ ਮਾਰ ਜਾਂਦੇ 24 ਘੰਟੇ ਡਿਊਟੀ ਆ ਤਾਂ ਕਰਕੇ ਉਹਨਾਂ ਨੂੰ ਉੱਥੇ ਰਹਿਣਾ ਪੈਂਦਾ ਸੋ ਮਾਤਾ ਸਾਡੀ ਹੁਣ ਸਾਡੀ ਭਾਈ ਹੁਣ ਅਸੀਂ ਕਰਨਾ ਹੈ ਤਾਂ ਮਾਤਾ ਦੀ ਸੇਵਾ ਸੁਖਵੀਰ ਬੈਠ ਗਈ ਹੁਣ ਮਾਤਾ ਸਾਡੀ ਸੇਵਾ ਕਰੂਗੀ ਕਿਤੇ ਉੱਠ ਕੇ ਤੈਨੂੰ ਗਰਮ ਕਰ ਲਿਆ ਜਾ ਕੇ ਖਾ ਲਾ ਫਿਰ ਖਾ ਲਾ ਖਾ ਲਾ ਖਾ ਲਾ ਕਰ ਲਏ ਜੀ ਦੁੱਖ ਸੁੱਖ ਸਾਂਝੇ ਕਾਫੀ ਹੱਦ ਤੱਕ ਅਤੇ ਉਹ ਗੱਲਾਂ ਕੁਛ ਨਹੀਂ ਰਿਕਾਰਡ ਕਰਨ ਵਾਲੀਆਂ ਹੁੰਦੀਆਂ ਵਿੱਚੇ ਮੇਰੀ ਸਾਲੀ ਸਾਹਿਬ ਦਾ ਵੀ ਫੋਨ ਆ ਗਿਆ ਸੀ ਕਿ ਭੋਲੀ ਮਾਵੀ ਦਾ ਆਸਟ੍ਰੇਲੀਆ 'ਤੇ ਉਹ ਕਹਿੰਦੀ ਕਿਆ ਕਰਦੇ ਫਿਰਦੇ ਅੱਜ ਇੱਥੇ ਫਿਰ ਉਹਨੂੰ ਦੱਸਿਆ ਭਾਈ ਸਾਗ ਲੈ ਕੇ ਆਇਆ ਕਹਿੰਦੀ ਮੈਨੂੰ ਕਿੱਕੜ ਲੈ ਕੇ ਆਊਂਗੇ ਹੁਣ ਸਾਗ ਮਹਾਂ ਟਿਕਟਾਂ ਕਰਾ ਦੇ ਆਸਟ੍ਰੇਲੀਆ ਨੇ ਤੇਰੇ ਵਾਸਤੇ ਵੀ ਬਣਾ ਲਿਆ ਅਸੀਂ ਵੀ ਭਾਈ ਲੈ ਆਊਂਗੇ ਸੋ ਕੋਈ ਗੱਲ ਨਹੀਂ ਜੀ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ